Sikh community applauds ASIO's commitment in tackling Indian transnational oppression. Leaders of Australian Sikh organizations call for stricter action. Australia, as the first oceanic country to take a stand against this form of transnational repression, is prepared to confront any anti-Sikh elements that the Indian state may seek to introduce into our nation. Air India Flight 182 ਜਿਹੜੀ ਜੂਨ 1985 'ਚ ਟੈਰਰਿਸਟ ਇੰਡੀਅਨ ਸਟੇਟ ਨੇ ਹਾਦਸਾ ਕਰਵਾ ਕੇ ਸਿੱਖਾਂ ਦੇ ਖਾਤੇ 'ਚ ਪਾਇਆ ਸੀ, ਔਰ ਉਸ ਤੋਂ ਬਾਅਦ ਲਗਾਤਾਰਤਾ ਦੀ ਇੰਟਰਫੀਰੈਂਸ ਜਿਹੜੀ ਕਲਮੀਨੇਟ ਹੁੰਦੀ ਹੈ ਜਾ ਕੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੇ ਨਾਲ। ਔਰ ਅਸੀਂ ਆਸਟ੍ਰੇਲੀਅਨ ਸ਼ਹਿਰੀ ਹੋਣ ਦੇ ਨਾਤੇ ਐਪਰੀਸ਼ੀਏਟ ਕਰਦੇ ਹਾਂ ASIOs ਦੀਆਂ ਕੈਪੇਬਿਲਿਟੀਜ਼, ਸਾਡਾ ਪੂਰਾ ਭਰੋਸਾ ਹੈ। ਜਿਵੇਂ ਕੈਨੇਡਾ ਨੇ ਇਸ ਤੋਂ ਬਾਅਦ ਟ੍ਰੇਡ ਡੀਲਸ ਕੈਂਸਲ ਕੀਤੀਆਂ ਇੰਡੀਆ ਨਾਲ, ਆਸਟ੍ਰੇਲੀਆ ਵੀ ਕਰੇ। As such agreements only serve to economically strengthen Indian state genocidaries ਕਿ ਇਹ ਜੇ ਤੁਸੀਂ ਟ੍ਰੇਡ ਵੀ ਕਰਦੇ ਹੋ ਦਾ ਮਤਲਬ ਵੀ ਤੁਹਾਡੇ ਪੈਸੇ ਨਾਲ ਉਹ ਸਾਡਾ ਜੈਨੋਸਾਈਡ ਕਰ ਰਹੇ ਨੇ, ਤੁਸੀਂ ਉਸੇ ਜੈਨੋਸਾਈਡ ਨੂੰ ਐਨਕਰੇਜ ਕਰ ਰਹੇ ਨੇ। ਵਿਊਅਰਸ ਵੈਲਕਮ ਬੈਕ ਟੂ ਪ੍ਰੋਗਰਾਮ। ਸੋ ਵਿਊਅਰਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਆਸਟ੍ਰੇਲੀਅਨ ਸਿੱਖ ਕੌਂਸਲ ਨੇ ਆਸਟ੍ਰੇਲੀਅਨ ਸਿਕਿਉਰਿਟੀ ਇੰਟੈਲੀਜੈਂਸ ਆਰਗੇਨਾਈਜੇਸ਼ਨ ਯਾਨੀ ਕਿ ASIO ਡਾਇਰੈਕਟਰ ਜਨਰਲ ਮਿਸਟਰ ਮਾਈਕ ਬਰਗੈਸ ਦਾ ਜਿਹੜਾ ਧੰਨਵਾਦ ਕੀਤਾ ਕਿ ਉਸ ਨੇ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਤੇ ਠੀਕ ਸਟੈਂਡ ਲਿਆ ਹੈ। ਔਰ ਆਸਟ੍ਰੇਲੀਅਨ ਸਿੱਖ ਕੌਂਸਲ ਵੱਲੋਂ ਇਸ ਸੰਬੰਧੀ ਜਾਰੀ ਕੀਤੀ ਗਈ ਪ੍ਰੈਸ ਰਿਲੀਜ਼ ਦਾ ਜਿਹੜਾ ਵੀ ਜ਼ਿਕਰ ਕਰਾਂਗੇ ਅਤੇ ਨਾਲ ਹੀ ਗ੍ਰੀਨ ਪਾਰਟੀ ਦੇ ਸੈਨੇਟਰ ਡੇਵਿਡ ਸ਼ੂਬ੍ਰਿਜ ਵੱਲੋਂ ਆਸਟ੍ਰੇਲੀਅਨ ਸਿੱਖਾਂ ਦੀ ਸੁਰੱਖਿਆ ਦੇ ਮਾਮਲੇ ਨੂੰ ਸੈਨੇਟ ਵਿੱਚ ਕਿਵੇਂ ਜਿਹੜੇ ਯੋਗ ਢੰਗ ਨਾਲ ਉਠਾਇਆ ਹੈ, ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਵਿਚਾਰਾਂ ਨੇ? ਦੇਖੋ, ਅਸੀਂ ਹਮੇਸ਼ਾ ਬੜੇ ਫਖਰ ਨਾਲ ਕਹਿੰਦੇ ਹਾਂ ਕਿ ਭਈ ਅਮਰੀਕਾ, ਕੈਨੇਡਾ, UK ਦੇ ਨਾਲ ਹੁਣ ਆਸਟ੍ਰੇਲੀਆ ਦੇ ਸਾਡੇ ਵੀਰ ਭੈਣਾਂ ਵੀ ਮੋਢੇ ਨਾਲ ਮੋਢਾ ਜੋੜ ਕੇ ਰਾਦਰ ਕੁਛ ਮਾਮਲਿਆਂ 'ਚ ਤਾਂ ਉਹਨਾਂ ਦਾ ਕਦਮ ਤੇਜ਼ ਹੁੰਦਾ ਜੀ। ਉਹਨਾਂ ਨੇ ਜਿਹੜਾ ਖਾਲਿਸਤਾਨ ਦੇ ਮੁੱਦੇ 'ਤੇ ਆਪਣੀ ਪਹੁੰਚ ਵੀ ਬਣਾਈ ਔਰ ਜ਼ਾਹਰ ਹੈ ਖਾਲਿਸਤਾਨ ਰੈਫਰੈਂਡਮ ਦੀ ਕਾਮਯਾਬੀ ਇੱਕ ਬੂਸਟ ਸੀ ਵੱਡਾ। ਲੇਕਿਨ ਆਰਗੇਨਾਈਜੇਸ਼ਨਲ ਲੈਵਲ ਦੇ ਉੱਤੇ ਬੇਸ਼ੱਕ ਕੁਛ ਗੁਰਦੁਆਰਿਆਂ ਦਾ ਵਰਤਾਰਾ ਜਿਹੜਾ ਪਿਛਲੇ ਪੀਰੀਅਡ 'ਚ ਵੀ ਕਿਸਾਨ ਮੂਵਮੈਂਟ ਵੇਲੇ ਵੀ ਦੇਖਣ 'ਚ ਆਇਆ ਸੀ ਕਿ ਵੀ ਸ਼ੁਰੂ 'ਚ ਰਿਲਕਟੈਂਸ ਸੀ, ਬਾਅਦ 'ਚ ਉਹਨਾਂ ਨੇ ਜੁਆਇਨ ਕੀਤਾ। ਹਿੰਦੂ ਤਵੀਆਂ ਨੇ ਵੀ ਕੈਨੇਡਾ ਤੋਂ ਬਾਅਦ ਜਿਸ ਐਗਰੈਸ਼ਨ ਨਾਲ ਉਹਨਾਂ ਨੇ ਆਸਟ੍ਰੇਲੀਆ 'ਚ ਆਪਣੀ ਪ੍ਰੈਜ਼ੈਂਸ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਭਾਵੇਂ ਮੰਦਰਾਂ ਦੇ ਵਿੱਚ ਕੀਤੀ, ਖੁਦ ਹੀ ਗ੍ਰਿਫਤੀ ਸੀ ਲਿਖ ਕੇ ਖਾਲਿਸਤਾਨ ਜ਼ਿੰਦਾਬਾਦ ਜਾਂ ਮੋਦੀ ਮੁਰਦਾਬਾਦ, ਉਹ ਤਾਂ ਉਹਨਾਂ ਦੀ ਪੁਲਿਸ ਦੀ ਇਨਕੁਆਇਰੀ ਨਹੀਂ ਸਾਬਤ ਕੀਤਾ ਕੀ ਹੈ। ਲੇਕਿਨ ਜਿਸ ਅੰਦਾਜ਼ ਦੇ ਵਿੱਚ ਆਸਟ੍ਰੇਲੀਆ ਦੇ ਸਿੱਖਾਂ ਨੇ ਲੋਕਲ ਲਾ ਐਨਫੋਰਸਮੈਂਟ ਏਜੰਸੀਜ਼, ਇੰਟੈਲੀਜੈਂਸ ਏਜੰਸੀਜ਼ ਔਰ ਈਵਨ ਪੋਲੀਟੀਕਲ ਜਿਹੜੇ ਉਹਨਾਂ ਦੇ ਇਲੈਕਟਿਡ ਆਫੀਸ਼ੀਅਲਸ ਨੇ ਉਹਨਾਂ ਦੇ ਨਾਲ ਲੌਬੀ ਕੀਤੀ। ਕਿਸਾਨ ਮੂਵਮੈਂਟ ਦੇ ਵੇਲੇ ਵੀ ਆਲਮੋਸਟ 5-6 ਜਿਹੜੇ ਨੇ ਉਹਨਾਂ ਦੇ MP ਸੈਨੇਟਰ ਉਹ ਹੱਕ ਦੇ ਵਿੱਚ ਨਿਤਰੇ ਸੀ। ਭਾਈ ਅਮਰਤਪਾਲ ਸਿੰਘ ਹੋਰਾਂ ਦੇ ਮੁੱਦੇ ਵੇਲੇ ਵੀ ਅਸੀਂ ਦੇਖਿਆ ਸਪੋਰਟ ਸੀ। ਔਰ ਹੁਣ ਵੀ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਜਿਹੜਾ ਪਾਰਟ ਖਾਸ ਤੌਰ 'ਤੇ ਇਹ 5I ਕੰਟਰੀਜ਼ ਦਾ ਅਮਰੀਕਾ ਦੇ ਵਿੱਚ ਜਿਹੜਾ ਪਾਲੋ ਆਲਟੋ 'ਚ ਸਮਿਟ ਹੁੰਦੀ ਹੈ, ਹੁਣ ਸਾਰੀ ਹਕੀਕਤ ਸਾਹਮਣੇ ਆ ਵੀ ਇਹ ਰੱਖੀ ਇਸ ਲਈ ਗਈ ਸੀ ਕਿ ਇਹਨਾਂ ਵੱਲੋਂ ਅਮਰੀਕਾ ਔਰ ਕੈਨੇਡਾ ਵੱਲੋਂ ਖਾਸ ਤੌਰ 'ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਜਿਹੜਾ ਕੰਨ ਫੜ ਕੇ ਜਿਹੜਾ ਮਰੋੜਾ ਦਿੱਤਾ ਗਿਆ ਇਹਨਾਂ ਨੂੰ ਕਿ ਭਾਈ ਤੁਸੀਂ ਕਿਉਂ ਨਹੀਂ ਬੋਲੇ ਹੋ। ਔਰ ਇਸ ਦਾ ਅਸੀਂ ਫੌਰਨ ਦੇਖ ਲਿਆ ਵੀ ਆਸਟ੍ਰੇਲੀਆ ਵਾਲਿਆਂ ਨੇ ਵੀ ਜਾ ਕੇ ਉਹਨਾਂ ਦੇ ਇੰਟੈਲੀਜੈਂਸ ਚੀਫ ਨੇ ਆਪਣਾ ਇੰਟਰਵਿਊ ਵੀ ਜਿਹੜਾ ਦਿੱਤਾ, ਸ਼ਾਇਦ ਇੱਕ ਇੰਟਰਵਿਊ ਤਾਂ ਇੱਥੋਂ ਹੀ ਦਿੱਤਾ ਸੀ ABC ਨੂੰ, ਉਹਦੇ 'ਚ ਵੀ ਇਸ਼ੂ ਸਾਹਮਣੇ ਆ ਗਿਆ ਸੀ। ਅਤੇ ਨਿਊਜ਼ੀਲੈਂਡ ਵਾਲਿਆਂ ਨੇ ਜਿਹੜੀ ਚੁੱਪੀ ਰੱਖੀ ਹੋਈ ਸੀ, ਉਹਨਾਂ ਦੇ ਫੋਰਨ ਆਫਿਸ ਨੇ ਵੀ ਇੰਡੀਆ ਨੂੰ ਡਿਪਲੋਮੈਟ ਕੈਨੇਡਾ ਦੇ ਵਾਪਸ ਭੇਜਣ ਦੇ ਉੱਤੇ ਵੀ, ਔਰ 1961 ਦੀ ਵਿਆਨਾ ਕਨਵੈਨਸ਼ਨ ਜਿਹੜੀ ਹੈ ਟ੍ਰੀਟੀ, ਉਸ ਦੀ ਯਾਦ ਦਹਾਨੀ ਕਰਵਾਈ ਹੈ ਕਿ ਤੁਸੀਂ ਇਸ ਤਰ੍ਹਾਂ ਡਿਪਲੋਮੈਟਿਕ ਕਮਿਊਨਿਟੀ ਤੋੜ ਨਹੀਂ ਸਕਦੇ ਜਿਸ ਕਿਸਮ ਦੀ ਧਮਕੀ ਉਹਨਾਂ ਨੇ ਦਿੱਤੀ ਸੀ। ਔਰ ਇਸ ਮੁੱਦੇ ਦੇ ਉੱਤੇ ਅਸੀਂ ਸਾਡੇ ਕੋਲ ਵੀਡੀਓ ਕਲਿੱਪ ਵੀ ਹੈ 3-4 ਮਿੰਟ ਦੀ, ਜਿਹੜੇ ਖਾਸ ਤੌਰ 'ਤੇ ਗ੍ਰੀਨ ਪਾਰਟੀ ਦੇ ਡੇਵਿਡ ਸ਼ੂਬ੍ਰਿਜ ਬਹੁਤ ਹੀ ਆਰਟੀਕੂਲੇਟ ਸੱਜਣ ਨੇ। ਹਾਲਾਂ ਮੈਂ ਅਮਰੀਕਾ 'ਚ ਵੀ ਜਿਹੜੇ ਕਾਂਗਰਸਮੈਨ ਜਾਂ ਦੂਸਰੀਆਂ ਜਦੋਂ ਬਰੀਫਿੰਗਸ ਹੁੰਦੀਆਂ ਉਹਨਾਂ ਨੂੰ ਦੇਖਦਾ ਔਰ ਉਸ ਆਰਟ ਨੂੰ ਥੋੜ੍ਹਾ ਬਹੁਤ ਕਈ ਵਾਰ ਸਿੱਖਣ ਦੀ ਵੀ ਕੋਸ਼ਿਸ਼ ਕਰਦਾ ਕਿ ਕਿਵੇਂ ਕਈ ਵਾਰ ਤੁਸੀਂ ਡਾਇਰੈਕਟ ਕਨਫਰੰਟੇਸ਼ਨ ਦੀ ਥਾਂ
ਤੁਸੀਂ ਆਪਣਾ ਸਵਾਲਾਂ ਦਾ ਦਾਇਰਾ ਕਿਵੇਂ ਕਰਦੇ ਹੋ ਕਿ ਤੁਸੀਂ ਜਿਹੜੀ ਪਰਸਨੈਲਿਟੀ ਨੂੰ ਤੁਸੀਂ ਕੁਐਸਚਨ ਕਰ ਰਹੇ ਹੋ, ਤੁਸੀਂ ਉਹਨੂੰ ਮਜਬੂਰ ਕਰਦੇ ਹੋ ਟੂ ਸਪਿਲ ਦਾ ਬੀਨਸ, ਕਿ ਵੀ ਉਹ ਸੱਚ ਨੂੰ ਬਾਹਰ ਲਿਆਏ। ਔਰ ਫਿਰ ਕਿਸੇ ਇੰਟੈਲੀਜੈਂਸ ਚੀਫ ਤੋਂ ਕੁਝ ਕਢਵਾਉਣਾ ਇਹ ਸੌਖਾ ਨਹੀਂ ਹੁੰਦਾ। ਔਰ ਮੈਂ ਸਮਝਦਾ ਵੀ ਇਸ ਆਰਟ ਦੀ ਪਰਫੈਕਸ਼ਨ ਹੈ ਆਪਣੇ ਆਪ 'ਚ ਡੇਵਿਡ ਸ਼ੂਬਰਿਜ, ਜਿਹਨੇ ਜਿਵੇਂ ਉਹ ਸਾਰੀ ਗੱਲਬਾਤ ਸਿੱਖ ਇਸ਼ੂ ਨੂੰ ਵੀ ਲਿਆਂਦਾ ਔਰ ਓਵਰਆਲ ਵੀ ਜੋ ਰੋਲ ਹੈ ਫੋਰਨ ਇੰਟਰਫੇਰੈਂਸ ਦਾ ਉਹਦੇ ਹਵਾਲੇ ਨਾਲ ਵੀ ਗੱਲ ਕੀਤੀ। ਨਾਲ ਦੀ ਨਾਲ ਮੈਂ ਈਵਨ ਇਹ ਦੇਖ ਰਿਹਾ ਸੀ ਵੀ ਡੇਵਿਡ ਸ਼ੂਬਰਿਜ ਨੇ ਇੱਕ ਹੋਰ ਮੁੱਦੇ ਦੇ ਉੱਤੇ ਕਿ ਜੀ ਜਿਹੜੇ ਇਜ਼ਰਾਈਲ ਨੇ 300 ਤੋਂ ਜ਼ਿਆਦਾ ਵੈਪਨ ਡੀਲਸ ਕੀਤੀਆਂ ਨੇ, ਡਿਫੈਂਸ ਡੀਲਸ ਇਜ਼ਰਾਈਲ ਨਾਲ ਟਾਈਮ ਟੂ ਟਾਈਮ, ਉਹਨਾਂ ਬਾਰੇ ਵੀ ਹੈ ਕਿ ਵੀ ਉਹ ਇਸਤੇਮਾਲ ਤਾਂ ਨਹੀਂ ਹੋ ਰਹੀਆਂ ਗਜ਼ਾ ਦੀ ਸਿਵਿਲੀਅਨ ਪੋਪੂਲੇਸ਼ਨ ਦੇ ਉੱਤੇ। ਸੋ ਮਤਲਬ ਇਹ ਹੈ ਵੀ ਤੁਸੀਂ ਇਸ ਲੈਵਲ ਦੀ ਗੱਲ ਉਦੋਂ ਹੀ ਕਰਦੇ ਹੋ ਜਦੋਂ ਤੁਸੀਂ ਸਾਲਮ ਹੁੰਦੇ ਹੋ ਇੰਟੈਗਰਿਟੀ ਵਜੋਂ ਵੀ, ਔਰ ਤੁਸੀਂ ਸੱਚਮੁੱਚ ਦੁਨੀਆ ਨੂੰ ਇੱਕ ਪਰਿਵਾਰ ਸਮਝਦੇ ਆ। ਕਿਤੇ ਵੀ ਇਸ ਕਿਸਮ ਦੀ ਜਿਹੜੀ ਜ਼ਿਆਦਤੀ ਹੈ ਉਸ ਦੇ ਖਿਲਾਫ ਆਵਾਜ਼ ਚੁੱਕਦੇ ਹੋ। ਪਰ ਉਹਨਾਂ ਦੀ ਉਸ ਸਟੇਟਮੈਂਟ ਦੀ ਨੂੰ ਦਿਖਾਉਣ ਤੋਂ ਪਹਿਲਾਂ ਮੈਂ ਆਸਟ੍ਰੇਲੀਅਨ ਸਿੱਖ ਕੌਂਸਲ, ਔਰ ਇਹ ਇੱਕ ਅੰਬਰੈਲਾ ਆਰਗੇਨਾਈਜੇਸ਼ਨ ਹੈ ਆਸਟ੍ਰੇਲੀਆ ਦੇ, ਬੇਸ਼ੱਕ ਹਰ ਰੀਜਨ ਦੀਆਂ ਆਪਣੀਆਂ ਗੁਰਦੁਆਰਾ ਕਮੇਟੀਆਂ ਦੇ ਥੱਲੇ ਜਿਹੜਾ ਵੀ ਉਹ ਸਟੇਟਮੈਂਟਾਂ ਜਾਰੀ ਕਰਦੇ ਨੇ, ਲੇਕਿਨ ਜਦੋਂ ਆਸਟ੍ਰੇਲੀਅਨ ਸਿੱਖ ਕੌਂਸਲ ਹੈ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਿਆਂ ਦਾ, ਸਿੱਖ ਜਥੇਬੰਦੀਆਂ ਦਾ ਨੈਟਵਰਕ ਹੈ ਔਰ ਹਮੇਸ਼ਾ ਹੀ ਇਹਨਾਂ ਦਾ ਜਿਹੜਾ ਕੰਮ ਕਰਨ ਦਾ ਢੰਗ ਵੀ ਹੈ ਔਰ ਡਰਾਫਟਿੰਗ ਵੀ ਬੜੀ ਜ਼ਬਰਦਸਤ ਹੁੰਦੀ ਹੈ। ਔਰ ਅਸੀਂ ਇਹ ਸਮਝਦੇ ਹਾਂ ਵੀ ਇਸ ਸਾਰੇ ਦੌਰ ਦੇ ਵਿੱਚ ਇਸ ਗੱਲ ਦਾ ਵੀ ਧਿਆਨ ਰਹੇ ਕਿ ਇੱਕ ਪਾਸੇ ਜੇ ਸਿੱਖਾਂ ਦਾ ਪ੍ਰੈਸ਼ਰ ਗੁਰਦੁਆਰਾ ਕਮੇਟੀਆਂ ਦੇ ਉੱਪਰ ਹੈ ਜਿਹਦੇ ਕਰਕੇ ਉਹ ਬੋਲਣ 'ਤੇ ਮਜਬੂਰ ਨੇ, ਤੇ ਜਿਹੜੇ ਇੰਡੀਅਨ ਕੌਂਸੂਲੇਟ ਔਰ ਉਹਨਾਂ ਦੇ ਪੇਡ ਏਜੰਟ ਉੱਥੇ ਬੈਠੇ ਹੋਏ ਨੇ ਉਹ ਜਿਹੜੇ ਨੇ ਉਹ ਵਿਹਲੇ ਨਹੀਂ ਬੈਠੇ ਹੋਏ। ਉਹਨਾਂ ਨੇ ਵੀ ਗੁਰਦੁਆਰਾ ਮੈਨੇਜਮੈਂਟਸ ਦੇ ਉੱਤੇ ਜਿਹੜਾ ਆਪਣਾ ਦਬਾਅ ਬਣਾਇਆ ਹੋਇਆ ਔਰ ਕਈ ਗੁਰਦੁਆਰਿਆਂ ਦੀਆਂ ਮੈਨੇਜਮੈਂਟਸ ਜਿਹੜੀਆਂ ਨੇ, ਕਈ ਤਾਂ ਨਹੀਂ ਮੈਂ ਕਹਾਂਗਾ, ਕੁਛ ਗੁਰਦੁਆਰਿਆਂ ਦੇ ਇੱਥੇ ਵੀ ਅਸੀਂ ਉਸ ਪ੍ਰਭਾਵ ਨੂੰ ਦੇਖਦੇ ਹਾਂ ਜਿੱਥੇ ਕਿ ਕਈ ਵਾਰ ਗੁਰਦੁਆਰਿਆਂ ਦੇ ਪ੍ਰਧਾਨ ਸਕੱਤਰ ਜਿਹੜੇ ਨੇ ਉਹ ਮਹੰਤ ਨਰੈਣੂ ਵਾਂਗ ਟਰੀਟ ਕਰਦੇ ਨੇ। ਉਹ ਸਮਝਦੇ ਨੇ ਵੀ ਇਹ ਗੁਰਦੁਆਰੇ ਸਾਡੇ ਪਿਓ ਦੀ ਜਗੀਰ ਹੈ ਔਰ ਇੱਥੇ ਅਸੀਂ ਕਿਹਨੂੰ ਆਉਣ ਦੇਣਾ ਹੈ, ਕਿਹਨੂੰ ਨਹੀਂ ਆਉਣ ਦੇਣਾ, ਕਿਹਨੂੰ ਬੇਇੱਜ਼ਤ ਕਰਨਾ ਹੈ, ਕਿਹਦੇ 'ਤੇ ਰਿਸਟੇਨਿੰਗ ਆਰਡਰ ਲੈਣੇ ਨੇ। ਔਰ ਉਦੋਂ ਉਹਨਾਂ ਨੂੰ ਖੁਦਾ, ਰੱਬ ਭੁੱਲ ਜਾਂਦਾ, ਗੁਰੂ ਭੁੱਲ ਜਾਂਦਾ। ਪਰ ਇਸ ਗੱਲ ਦਾ ਧਿਆਨ ਰਹੇ ਕਿ ਅਲਟੀਮੇਟਲੀ ਨਾ ਮਹੰਤ ਨਰੈਣੂ ਰਿਹਾ, ਨਾ ਉਹਦੀ ਬਾਕੀ ਕੋਟਰੀ ਦੇ ਲੋਕ। ਇਹ ਜਦੋਂ ਅਸੀਂ ਕਹਿੰਦੇ ਹਾਂ ਵੀ ਇਹ ਜਿਹੜਾ ਰੱਬ ਦਾ ਔਰ ਹੰਕਾਰ ਦਾ ਵੈਰ ਹੁੰਦਾ ਹੈ। ਔਰ ਜਦੋਂ ਖਾਸ ਤੌਰ 'ਤੇ ਜਿਹੜੇ ਪੰਥਕ ਕੰਮ ਕਰਨ ਵਾਲੇ ਨਿਸ਼ਕਾਮ ਗੁਰਸਿੱਖ ਵੀਰ ਭੈਣਾਂ ਨੇ ਉਹਨਾਂ ਦੇ ਰਾਹ ਨੂੰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਹੈ ਜਾਂ ਉਹਨਾਂ ਨੂੰ ਬੇਦਿਲ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਕੋਈ ਇਸ ਕਿਸਮ ਦੀ ਰਿਸਟੇਨਿੰਗ ਆਰਡਰ ਲੈ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਹਦਾ ਮੂੰਹ ਗੁਰੂ ਦੇ ਦਰਬਾਰ 'ਚ ਤਾਂ ਕਾਲਾ ਹੋਣਾ ਹੀ ਹੋਣਾ। ਅਲਟੀਮੇਟਲੀ ਸੰਗਤ ਤੋਂ ਇਹ ਗੱਲਾਂ ਬਹੁਤੀ ਦੇਰ ਜਿਹੜੀਆਂ ਲੁਕੀਆਂ ਨਹੀਂ ਰਹਿੰਦੀਆਂ, ਇਸ ਕਿਸਮ ਦੇ ਲੋਕ ਐਕਸਪੋਜ਼ ਹੁੰਦੇ ਨੇ। ਸੋ ਅਸੀਂ ਸਮਝਦੇ ਹਾਂ ਵੀ ਜਿੱਥੇ ਇਸ ਵੇਲੇ ਪੋਲੀਟੀਕਲ ਅਰੀਨਾ ਦੇ ਵਿੱਚ ਸਾਡਾ ਸਭ ਦਾ ਟੈਸਟ ਹੈ ਕਿ ਭਾਈ ਅਸੀਂ ਪੰਥ ਦੇ ਨਾਲ ਖੜੇ ਹਾਂ ਜਾਂ ਅਸੀਂ ਸਟੂਜ ਹੈ ਹਕੂਮਤ ਔਰ ਉਹਨਾਂ ਦੇ ਅਦਾਰਿਆਂ ਦੇ, ਉੱਥੇ ਗੁਰਦੁਆਰਾ ਮੈਨੇਜਮੈਂਟਸ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਆਇਤ ਹੁੰਦੀ ਹੈ ਕਿ ਹਰ ਪੰਥਕ ਇਸ਼ੂ ਦੇ ਉੱਤੇ ਬਜਾਏ ਕਿ ਕੋਈ ਹਾਈ ਕਮਾਂਡ ਉਹਨਾਂ ਨੂੰ ਪੁੱਛੇ ਕਿ ਉਹ ਇੱਕ ਬਲੈਂਕ ਚੈੱਕ ਹੋਣਾ ਚਾਹੀਦਾ ਇਸ ਮੁੱਦੇ ਦੇ ਉੱਤੇ ਕਿ ਜਿੱਥੇ ਪੰਥਕ ਇੰਟਰਸਟ ਦੀ ਗੱਲ ਹੈ ਉੱਥੇ ਤੁਸੀਂ ਜੋ ਸਟੈਂਡ ਲਓਗੇ, ਗੁਰਦੁਆਰੇ ਪੰਥ ਦੇ ਨੇ ਔਰ ਗੁਰਦੁਆਰਿਆਂ ਦੇ ਵਿੱਚ ਜੇ ਪੰਥ ਦੀ ਗੱਲ ਨਹੀਂ ਹੋਣੀ, ਕੌਮੀ ਘਰ ਖਾਲਿਸਤਾਨ ਦੀ ਗੱਲ ਨਹੀਂ ਹੋਣੀ, ਸਾਡੇ ਹੱਕਾਂ ਦੀ ਗੱਲ ਨਹੀਂ ਹੋਣੀ, ਤਾਂ ਤੁਸੀਂ ਮੰਦਰ, ਮਸੀਤ, ਚਰਚ ਜਾ ਕੇ ਕਰੋਗੇ। ਉਹਨਾਂ ਨੇ ਮੰਦਰਾਂ ਨੂੰ ਤੇ ਦੂਜਿਆਂ ਨੂੰ ਤਾਂ ਰਾਹ ਦੇ ਆਊਟਸ਼ੂਟ ਬਣਾਇਆ ਹੋਇਆ, ਆਊਟਫਿਟ ਬਣਾਇਆ ਹੋਇਆ। ਇਹੀ ਕਾਰਨ ਹੈ ਕਿ ਜੇ ਆਸਟ੍ਰੇਲੀਆ ਦੇ ਮੰਦਰਾਂ 'ਚ ਉਹ ਖੁਦ ਗ੍ਰੈਫਿਟੀ, ਇਹਦਾ ਮਤਲਬ ਕੰਟਰੋਲ ਹੀ ਉਹਨਾਂ ਦਾ ਹੈ ਕਿਉਂਕਿ ਕੰਮ ਤਾਂ ਰਾਹ ਦਾ ਹੈ ਤੇ ਮੰਦਰਾਂ ਦੀਆਂ ਮੈਨੇਜਮੈਂਟਸ ਦੇ ਉੱਤੇ ਉਹ ਲੋਕ ਬਿਠਾਏ ਹੋਏ ਨੇ। ਸੋ ਇਹੀ ਉਹਨਾਂ ਦਾ ਯਤਨ ਹੈ ਕਿ ਗੁਰਦੁਆਰਿਆਂ 'ਚ ਵੀ ਉਸ ਕਿਸਮ ਦੀਆਂ ਮੈਨੇਜਮੈਂਟਸ ਆਉਣ ਜਿਹੜੀਆਂ ਸਿੱਖਾਂ ਨੂੰ ਸਿਰਫ ਜੇ ਤੁਸੀਂ ਮੁੰਡਾ ਜੰਮਿਆ ਖੁਸ਼ੀ ਦਾ ਪਾਠ ਦਾ ਭੋਗ ਪਾ ਲਓ, ਬੁੜਾ ਚਲਾ ਗਿਆ ਸੋਗ ਦਾ ਪਾ ਲਓ, ਆਨੰਦ ਕਾਰਜ ਕਰ ਲਓ, ਅਖੰਡ ਪਾਠ ਕਰੋ, ਤੁਸੀਂ ਕੌਮੀ ਗੱਲ ਨਾ ਕਰੋ। ਔਰ ਜਿੱਥੇ ਵੀ ਕੋਈ ਜਾਗਰੂਕ ਕਿਸਮ ਦੇ ਨੌਜਵਾਨ ਖਾਸ ਤੌਰ 'ਤੇ ਕੁਛ ਕਰਨਾ ਚਾਹੁੰਦੇ ਨੇ, ਸਭ ਤੋਂ ਪਹਿਲਾ ਡੇਂਜਰ ਜਿਹੜਾ ਉਹ ਮੈਨੇਜਮੈਂਟਾਂ ਨੂੰ ਸ਼ੁਰੂ ਹੋ ਜਾਂਦਾ ਕਿ ਵੀ ਇਹ ਕਬਜ਼ਾ ਨਾ ਕਰ ਲੈਣ। ਸੋ ਅਸੀਂ ਸਮਝਦੇ ਹਾਂ ਵੀ ਇਹ ਵੀ ਬੜਾ ਜ਼ਰੂਰੀ ਹੈ ਕਿ ਇਸ ਕਿਸਮ ਦੀਆਂ ਮੈਨੇਜਮੈਂਟਾਂ ਦੀ ਸ਼ਨਾਖਤ ਕੀਤੀ ਜਾਏ ਔਰ ਸੰਗਤਾਂ ਜਿਹੜੀਆਂ ਨੇ ਜੇ ਸੰਗਤ ਨਾਲ ਨਹੀਂ ਖੜੇਗੀ ਤਾਂ ਫਿਰ ਅਲਟੀਮੇਟਲੀ ਮਹੰਤ ਨਰੈਣੂ
1849 ਤੋਂ ਲੈ ਕੇ 1920 ਤੱਕ ਇਸ ਲਈ ਬੈਠਾ ਰਿਹਾ 70 ਸਾਲ। ਅੰਗਰੇਜ਼ਾਂ ਦੀ ਤਾਂ ਜੋ ਮਨਸ਼ਾ ਸੀ ਉਹ ਸੀ, ਕਿਉਂਕਿ ਉਹਨੂੰ ਇਫੈਕਟਿਵਲੀ ਅਪੋਜ਼ ਨਹੀਂ ਕੀਤਾ ਗਿਆ ਔਰ ਉਹਦੀ ਫਿਰ ਕਿੰਨੀ ਕੀਮਤ ਅਦਾ ਕਰਨੀ ਪਈ। 130 ਤੋਂ ਜ਼ਿਆਦਾ ਸ਼ਹੀਦੀਆਂ ਸਾਕਾ ਨਨਕਾਣਾ ਸਾਹਿਬ ਔਰ ਫਿਰ ਜਿਹੜਾ ਉਹ ਲਿਬਰੇਟ ਹੁੰਦਾ। ਸੋ ਅਸੀਂ ਮੁਬਾਰਕਬਾਦ ਦਿੰਦੇ ਹਾਂ ਆਸਟ੍ਰੇਲੀਅਨ ਸਿੱਖ ਕੌਂਸਲ ਨੂੰ ਔਰ ਖਾਸ ਤੌਰ 'ਤੇ ਉਹ ਸਾਰੇ ਹੀ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕਾਂ ਨੂੰ ਜਿਹੜੇ ਆਸਟ੍ਰੇਲੀਅਨ ਸਿੱਖ ਕੌਂਸਲ ਨੂੰ ਜਿਨ੍ਹਾਂ ਨੇ ਸਹਿਯੋਗ ਕੀਤਾ ਇਹ ਸਾਂਝੀ ਸਟੇਟਮੈਂਟ ਜਿਹਦੀ ਹੈਡਲਾਈਨ ਹੀ ਇਹ ਹੈ, ਸਿੱਖ ਕਮਿਊਨਿਟੀ ਐਪਲੌਡਸ ASIO's commitment in tackling Indian transnational oppression. Leaders of Australian Sikh organizations call for stricter action. ਕਿ ਉਹਨਾਂ ਨੇ ASIO ਆਸਟ੍ਰੇਲੀਅਨ ਸਿਕਿਉਰਿਟੀ ਇੰਟੈਲੀਜੈਂਸ ਆਰਗੇਨਾਈਜੇਸ਼ਨ ਹੈ, ਉਹਨਾਂ ਦਾ ਧੰਨਵਾਦ ਕੀਤਾ ਹੈ ਕਿ ਵੀ ਤੁਸੀਂ ਜਿਹੜੀ ਹੈ ਇੰਡੀਆ ਦੀ ਟਰਾਂਸਨੈਸ਼ਨਲ ਰਿਗਰੈਸ਼ਨ ਵਾਲੀ ਨੀਤੀ ਦੇ ਖਿਲਾਫ ਆਵਾਜ਼ ਚੁੱਕੀ ਹੈ ਔਰ ਉਹਨਾਂ ਨੇ ਅੱਗੋਂ ਇਹ ਵੀ ਮੰਗ ਕੀਤੀ ਹੈ ਕਿ ਭਾਈ ਇਸ ਮੁੱਦੇ ਦੇ ਉੱਤੇ ਹੋਰ ਵੀ ਸਖਤ ਜਿਹੜਾ ਹੈ ਉਹ ਕਾਰਵਾਈ ਕੀਤੀ ਜਾਏ ਔਰ ਉਹਨਾਂ ਨੇ ਥੈਂਕ ਯੂ ਅਦਾ ਕੀਤਾ ਹੈ ਉਹਨਾਂ ਦੇ ਡਾਇਰੈਕਟਰ ਜਿਹੜੇ ਨੇ ਮਿਸਟਰ ਮਾਈਕ ਬਰਗੈਸ, ਜਿਨ੍ਹਾਂ ਨੇ ਹਰਦੀਪ ਸਿੰਘ ਨਿੱਜਰ ਦੇ ਮੁੱਦੇ ਦੇ ਉੱਤੇ ਵੀ ਗੱਲ ਕੀਤੀ, ਇੰਡੀਅਨ ਇਨਵੋਲਵਮੈਂਟ, ਕਿਉਂਕਿ ਉਹਨਾਂ ਨੇ ਇਹ ਕਿਹਾ ਸੀ ਕਿ ਜੋ ਕੈਨੇਡਾ ਨੇ ਕਿਹਾ ਉਹ ਬਿਨਾਂ ਸ਼ੱਕ ਬਿਲਕੁਲ ਠੀਕ ਹੈ ਔਰ ਉਹਦੇ 'ਤੇ ਸਾਡੇ ਵੱਲੋਂ ਕੋਈ ਸਵਾਲ ਜਾਂ ਸ਼ੱਕ ਨਹੀਂ ਹੈ। ਜੋ ਉਹਨਾਂ ਨੇ ਕਿਹਾ ਬਿਲਕੁਲ ਉਹ ਸਟੀਕ ਗੱਲ ਹੈ ਔਰ ਉਹਦੇ 'ਚ ਇਹਨਾਂ ਨੇ ਇਸ ਸਟੇਟਮੈਂਟ 'ਚ ਕਿਹਾ ਕਿ ਵੀ ਅਸੀਂ ਜਿਹੜੀ ਫੋਰਨ ਇੰਟਰਫੇਰੈਂਸ ਆਸਟ੍ਰੇਲੀਆ 'ਚ ਰੈਗੂਲਰ ਥ੍ਰੈਟਸ ਨੇ ਮੀਡੀਆ ਪਲੇਟਫਾਰਮ ਤੋਂ ਵੀ ਔਰ ਉਹ ਸਾਰੇ ਦਾ ਹਵਾਲਾ ਦਿੰਦਿਆਂ ਉਹਨਾਂ ਨੇ ਮਿਸਟਰ ਬਰਗੈਸ ਜਿਹੜੇ ਕਿ ਕੈਨੇਡਾ 'ਚ ਅਮਰੀਕਾ 'ਚ ਆਏ ਪਾਲੋ ਆਲਟੋ ਸਟੈਨਫੋਰਡ ਯੂਨੀਵਰਸਿਟੀ ਕੈਲੀਫੋਰਨੀਆ 'ਚ ਵੀ ਔਰ ਉੱਥੇ ਉਹਨਾਂ ਨੇ ਗ੍ਰੈਵਿਟੀ ਆਫ ਦਾ ਸਿਚੁਏਸ਼ਨ ਐਮਫੇਸਾਈਜ਼ਿੰਗ ਐਲੀਗੇਸ਼ਨਸ ਆਫ ਫੋਰਨ ਸਟੇਟਸ ਇਨਵੋਲਵਮੈਂਟ ਇਹ ਸਾਰੀ ਜਿਹੜੀ ਅਸੀਂ ਆਲਰੇਡੀ ਬਿਆਨਿਆ ਹੋਇਆ ਔਰ ਇਹਦੇ 'ਚ ਇਹਨਾਂ ਨੇ ਪ੍ਰੈਸ ਰਿਲੀਜ਼ ਕਿਹਾ ਕਿ ਆਸਟ੍ਰੇਲੀਆ ਐਜ਼ ਦਾ ਫਸਟ ਓਸ਼ਨਿਕ ਕੰਟਰੀ ਟੂ ਟੇਕ ਏ ਸਟੈਂਡ ਅਗੇਂਸਟ ਦਿਸ ਫਾਰਮ ਆਫ ਟਰਾਂਸਨੈਸ਼ਨਲ ਰਿਪਰੈਸ਼ਨ ਇਜ਼ ਪ੍ਰਪੇਅਰਡ ਟੂ ਕਨਫਰੰਟ any anti-Sikh elements that the Indian state may seek to introduce into our nation. ਇਹ ਉਹਨਾਂ ਦੇ ਸਿਕਿਉਰਿਟੀ ਚੀਫ ਨੇ ਕਿ ਵੀ ਅਸੀਂ ਬਿਲਕੁਲ ਤਿਆਰ ਹਾਂ। ਉਹਨਾਂ ਨੇ ਇੱਕ ਹੋਰ ਦਾ ਹਵਾਲਾ ਦਿੱਤਾ ਕਿ ਜੀ ਪਿਛਲੇ ਸਾਲ ਇਵੇਂ ਕੀਤਾ ਸੀ, ਚਾਈਨਾ ਦਾ ਨਾਂ ਨਹੀਂ ਲਿਆ, ਅਸੀਂ ਫੌਰਨ ਕੀਤਾ ਸੀ, ਹੁਣ ਵੀ ਅਸੀਂ ਪੂਰੀ ਤਰ੍ਹਾਂ ਅਲਰਟ ਹੈ ਔਰ ਇਹ ਸਾਰੇ ਦੇ ਉੱਤੇ ਫਿਰ ਇਸ ਪ੍ਰੈਸ ਰਿਲੀਜ਼ 'ਚ ਯਾਦ ਦਹਾਨੀ ਕਰਵਾਈ ਗਈ ਕਿ ਵੀ ਏਅਰ ਇੰਡੀਆ ਫਲਾਈਟ 182 ਜਿਹੜੀ ਜੂਨ 1985 'ਚ ਟੈਰਰਿਸਟ ਇੰਡੀਅਨ ਸਟੇਟ ਨੇ ਹਾਦਸਾ ਕਰਵਾ ਕੇ ਸਿੱਖਾਂ ਦੇ ਖਾਤੇ 'ਚ ਪਾਇਆ ਸੀ ਔਰ ਉਸ ਤੋਂ ਬਾਅਦ ਲਗਾਤਾਰਤਾ ਦੀ ਇੰਟਰਫੀਰੈਂਸ ਜਿਹੜੀ ਕਲਮੀਨੇਟ ਹੁੰਦੀ ਹੈ ਜਾ ਕੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੇ ਨਾਲ। ਔਰ ਅਸੀਂ ਆਸਟ੍ਰੇਲੀਅਨ ਸ਼ਹਿਰੀ ਹੋਣ ਦੇ ਨਾਤੇ ਐਪਰੀਸ਼ੀਏਟ ਕਰਦੇ ਹਾਂ ASIOs ਦੀਆਂ ਕੈਪੇਬਿਲਿਟੀਜ਼, ਸਾਡਾ ਪੂਰਾ ਭਰੋਸਾ ਹੈ ਅਸੀਂ ਆਪਣੇ ਫੈਲੋ ਆਸਟ੍ਰੇਲੀਅਨਸ ਦੇ ਨਾਲ ਜਿਹੜਾ ਉਹ ਪੂਰੀ ਮਜ਼ਬੂਤੀ ਨਾਲ ਖੜ੍ਹੇ ਕਿਉਂਕਿ ਅਸੀਂ ਹਿਊਮੈਨੀਟੇਰੀਅਨ ਏਡ ਔਰ ਅਨਵੇਵਰਿੰਗ ਪੋਲੀਟੀਕਲ ਸਪੋਰਟ ਜਿਹੜੀ 180 ਸਾਲਾਂ ਤੋਂ ਸਿੱਖਾਂ ਦੀ ਹਿਸਟਰੀ ਹੈ ਆਸਟ੍ਰੇਲੀਆ ਦੇ ਵਿੱਚ 19th ਸੈਂਚੁਰੀ ਐਂਡ ਦੇ ਵਿੱਚ ਸਿੱਖ ਜਿਹੜੇ ਨੇ ਦੂਸਰੇ ਹਿੱਸੇ 'ਚ ਆਸਟ੍ਰੇਲੀਆ 'ਚ ਪਹੁੰਚਦੇ ਨੇ। ਸੋ ਉਹਨਾਂ ਨੇ ਆਸਟ੍ਰੇਲੀਅਨ ਸਿੱਖ ਹਿਸਟਰੀ ਦਾ ਵੀ ਹਵਾਲਾ ਦਿੱਤਾ ਔਰ ਫਿਰ ਉਹਨਾਂ ਨੇ ਕਿਹਾ ਵੀ ਕਿਵੇਂ ਇੰਡੀਅਨ ਸਟੇਟ ਜਿਹੜੀ ਹੈ ਉਹਨੇ ਫੇਕ ਮੀਡੀਆ ਆਊਟਲੈਟਸ ਯੂਜ਼ ਕਰਕੇ ਸੋਸ਼ਲ ਪਲੇਟਫਾਰਮਸ ਦੇ ਉੱਤੇ ਆਸਟ੍ਰੇਲੀਆ 'ਚ ਉਹਨਾਂ ਨੇ ਫਾਲਸ ਪ੍ਰੋਪੇਗੈਂਡਾ ਕੀਤਾ ਸਿੱਖਾਂ ਨੂੰ ਵਿਲੀਫਾਈ ਕਰਨ ਵਾਲਾ। ਫਿਰ ਉਹਨਾਂ ਨੇ ਕੁਈਨਜ਼ਲੈਂਡ ਪੁਲਿਸ ਦੇ ਵੱਲੋਂ ਜਿਹੜਾ ਹਿੰਦੂ ਹੈਂਡ ਅਨਕਵਰ ਕੀਤਾ ਗਿਆ ਕਿ ਵੀ ਉਹਨਾਂ ਨੇ ਸੈਲਫ ਇਨਫਲਿਕਟਡ ਡੀਫੇਸਿੰਗ ਆਫ ਹਿੰਦੂ ਟੈਂਪਲਸ ਉਹਦਾ ਜ਼ਿਕਰ ਕੀਤਾ। ਫਿਰ ਉਹਨਾਂ ਨੇ ਕਿਹਾ ਮਿਰਰਿੰਗ ਏ ਪੈਟਰਨ ਸੀਨ ਇਨ ਕੈਨੇਡਾ ਵੀ ਅਰਜ ਆਸਟ੍ਰੇਲੀਆ ਟੂ ਫੋਲੋ ਕੈਨੇਡਾਜ਼ ਲੀਡ ਬਾਈ ਰਿਜੈਕਟਿੰਗ ਟ੍ਰੇਡ ਡੀਲਸ ਵਿਦ ਇੰਡੀਆ ਕਿ ਜਿਵੇਂ ਕੈਨੇਡਾ ਨੇ ਇਸ ਤੋਂ ਬਾਅਦ ਟ੍ਰੇਡ ਡੀਲਸ ਕੈਂਸਲ ਕੀਤੀਆਂ ਇੰਡੀਆ ਨਾਲ, ਆਸਟ੍ਰੇਲੀਆ ਵੀ ਕਰੇ। As such agreements only serve to economically strengthen Indian state genocidaries ਕਿ ਇਹ ਜੇ ਤੁਸੀਂ ਟ੍ਰੇਡ ਵੀ ਕਰਦੇ ਹੋ ਤਾਂ ਮਤਲਬ ਵੀ ਤੁਹਾਡੇ ਪੈਸੇ ਨਾਲ ਉਹ ਸਾਡਾ ਜੈਨੋਸਾਈਡ ਕਰ ਰਹੇ ਨੇ, ਤੁਸੀਂ ਉਸੇ ਜੈਨੋਸਾਈਡ ਨੂੰ ਐਨਕਰੇਜ ਕਰ ਰਹੇ ਨੇ ਔਰ ਇਹ ਜਿਹੜੇ ਰਿਸਪੌਂਸੀਬਲ ਨੇ ਆਪਰੇਸ਼ਨ ਦੇ ਲਈ ਮਾਈਨੋਰਟੀਜ਼ ਦਾ ਇੰਡੀਆ 'ਚ ਉਹਨਾਂ ਨੂੰ ਜਵਾਬਦੇਹ ਬਣਾਇਆ ਜਾਏ। ਫਿਰ ਉਹਨਾਂ ਨੇ ASIO ਤੋਂ ਜਿਹੜਾ ਕਿ ਜ਼ਾਹਰ ਹੈ ਕਿ ਆਸਟ੍ਰੇਲੀਅਨ ਸਿਕਿਉਰਿਟੀ ਇੰਟੈਲੀਜੈਂਸ ਆਰਗੇਨਾਈਜੇਸ਼ਨ ਹੈ 3-4 ਜਿਹੜੀਆਂ ਨੇ ਮੰਗਾਂ ਵੀ ਕੀਤੀਆਂ ਨੇ ਨਹੀਂ ਜੀ 6 ਉਹਨਾਂ ਦੀਆਂ ਡਿਮਾਂਡਸ ਨੇ। ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਆਸਟ੍ਰੇਲੀਆ ਇਹ 5 ਆਈਜ਼ ਕੰਟਰੀਜ਼ ਦਾ ਹਿੱਸਾ ਹੈ ਉਹ ਇੰਡੀਆ ਨੂੰ ਜਿਹੜਾ ਸ਼ੁੱਡ ਪ੍ਰੈਜ਼ੈਂਟ ਇੰਡੀਆ ਵਿਚ ਹੈਜ਼ ਨਾਟ ਸਾਈਨਡ ਦਾ ਨੈਵਰ ਅਗੇਨ UN ਜੈਨੋਸਾਈਡ ਕਨਵੈਨਸ਼ਨ agreement of 1947
to the International Criminal Court and ensure the prosecution of terrorist Indian state. ਇਹ ਬਹੁਤ ਵੱਡੀ ਮੰਗ ਕੀਤੀ ਹੈ ਕਿ ਵੀ ਇੰਡੀਆ ਨੂੰ ਜਿਹੜਾ ਹੈ ਉਹ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਲਿਆਂਦਾ ਜਾਏ, ਕਿਉਂਕਿ ਉਹਨਾਂ ਇੰਡੀਆ ਨੇ ਜੈਨੋਸਾਈਡ ਕਨਵੈਨਸ਼ਨ ਐਗਰੀਮੈਂਟ ਹੈ ਉਹਨੂੰ ਸਾਈਨ ਨਹੀਂ ਕੀਤਾ ਹੋਇਆ, ਉਹਦੇ ਲਈ ਜਵਾਬਦੇਹ ਬਣਾਇਆ ਜਾਏ। ਡਰਾਫਟ ਡਿਵੈਲਪਮੈਂਟ ਪਾਸ ਦਾ ਟਰਾਂਸਨੈਸ਼ਨਲ ਰਿਪਰੈਸ਼ਨ ਐਕਟ that allows for the prosecution of Indian agents and their extensions at the federal, state and council levels of the government। ਕਿ ਜਿਵੇਂ ਅਮਰੀਕਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਆਇਆ ਹੋਇਆ, ਇਵੇਂ ਕੈਨੇਡਾ ਵੀ ਇਸ ਨੂੰ ਪਾਸ ਕਰੇ ਤਾਂ ਕਿ ਇੰਡੀਅਨ ਏਜੰਟਸ ਨੂੰ ਜਿਹੜੇ ਇੱਥੇ ਆ ਕੇ ਇੰਟਰਫੀਅਰ ਕਰਦੇ ਨੇ ਔਰ ਉਹ ਉਹਨਾਂ ਨੂੰ ਜਵਾਬਦੇਹ ਬਣਾਇਆ ਜਾਏ। ਇਨਵੈਸਟੀਗੇਟ ਐਂਡ ਪ੍ਰੋਸੀਕਿਊਟ ਦਾ ਅਫੈਂਡਰਸ ਆਫ ਹਿੰਦੂ ਟੈਂਪਲ ਅਟੈਕਸ ਐਂਡ ਰਿਪੋਰਟ ਦਾ ਰਿਜ਼ਲਟਸ ਆਫ ਥੀਜ਼ ਪ੍ਰੋਸੀਕਿਊਸ਼ਨਸ ਟੂ ਦਾ ਪਬਲਿਕ। ਕਿ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਉਹਨਾਂ ਨੂੰ ਐਕਸਪੋਜ਼ ਕੀਤਾ ਜਾਏ ਔਰ ਇਹ ਪ੍ਰੋਸੀਕਿਊਟ ਕੀਤਾ ਜਾਏ ਔਰ ਇਹ ਦੱਸਿਆ ਜਾਏ ਲੋਕਾਂ ਨੂੰ ਵੀ ਇਸ ਜਾਂਚ ਚੋਂ ਕੀ ਨਿਕਲਿਆ। ਹੋਲਡ ਏ ਫੈਡਰਲ ਪਾਰਲੀਮੈਂਟਰੀ ਇਨਕੁਆਇਰੀ ਇਨਟੂ ਇੰਡੀਅਨ ਇੰਟਰਫੇਰੈਂਸ ਇਨ ਆਸਟ੍ਰੇਲੀਆ, the methods of operation and the measures taken by our sovereign Australian defence system। ਕਿ ਇੱਕ ਫੈਡਰਲ ਪਾਰਲੀਮੈਂਟਰੀ ਇਨਕੁਆਇਰੀ ਹੋਏ ਇੰਡੀਆ ਦੀ ਇੰਟਰਫੇਰੈਂਸ ਜਿਹੜੀ ਆਸਟ੍ਰੇਲੀਆ 'ਚ ਹੈ, ਉਹਨਾਂ ਦਾ ਜਿਹੜਾ ਹੈ ਉਹ ਮੋਡ ਕੀ ਹੈ ਆਪਰੇਸ਼ਨ ਦਾ, ਔਰ ਇਸ ਦੇ ਉੱਤੇ ਆਸਟ੍ਰੇਲੀਅਨ ਡਿਫੈਂਸ ਸਿਸਟਮ ਨੇ ਉਹਨੂੰ ਰੋਕਣ ਦੇ ਲਈ ਕੀ ਜਿਹੜੇ ਨੇ ਉਹ ਤਰੀਕੇ ਅਪਣਾਏ ਨੇ ਜਾਂ ਕੀ ਉਹਨਾਂ ਨੇ ਕਾਰਜ ਕੀਤਾ। ਫਿਰ ਪੰਜਵਾਂ ਕਿ ਐਟ ਦਾ ਫੈਡਰਲ, ਸਟੇਟ ਐਂਡ ਕੌਂਸਲ ਲੈਵਲਸ educate and enforce reporting of existing foreign agent operation and interference protocol set up by ASIO। ਕਿ ਜਿਹੜੇ ASIO ਦੇ ਪ੍ਰੋਟੋਕੋਲ ਨੇ ਜਾਂ ਉਹਨਾਂ ਦੇ ਸਟੈਂਡਰਡ ਆਪਰੇਸ਼ਨ ਨੇ ਉਹ ਫੈਡਰਲ, ਸਟੇਟ ਔਰ ਕੌਂਸਲ ਲੈਵਲਸ ਦੇ ਉੱਤੇ ਇਹਨਾਂ ਨੂੰ ਐਜੂਕੇਟ ਕਰੋ ਆਪਣੇ ਲਾ ਐਨਫੋਰਸਿੰਗ ਔਰ ਇੰਟੈਲੀਜੈਂਸ ਆਫੀਸ਼ੀਅਲਸ ਨੂੰ। ਔਰ ਲਾਸਟ, ਆਈਡੈਂਟੀਫਾਈ ਫਾਲਸ ਮੀਡੀਆ ਆਊਟਲੈਟਸ ਵੈਦਰ ਪ੍ਰਿੰਟ ਔਰ ਸੋਸ਼ਲ ਮੀਡੀਆ ਐਜ਼ ਆਈਡੈਂਟੀਫਾਈਡ ਬਾਈ Disinfosys Lab, European Union, that are operating in Australia to vilify and incite hate crimes against Sikhs। ਅਸੀਂ ਡਿਸਇਨਫੋ ਲੈਬ ਦੀ ਗੱਲ ਕਈ ਵਾਰ ਕੀਤੀ ਹੈ। 650 ਤੋਂ ਜ਼ਿਆਦਾ ਇਸ ਕਿਸਮ ਦੇ ਫੇਕ ਅਕਾਊਂਟ NGOs ਔਰ ਉਹਨਾਂ ਨੇ ਕ੍ਰੀਏਟ ਕੀਤੇ ਨੇ। ਉਹਨਾਂ ਨੇ ਕਿਹਾ ਜੀ ਆਸਟ੍ਰੇਲੀਆ 'ਚ ਵੀ ਇਹਨਾਂ ਨੂੰ ਆਈਡੈਂਟੀਫਾਈ ਕਰੋ ਔਰ ਅਖੀਰ 'ਚ ਉਹਨਾਂ ਨੇ ਕਿਹਾ ਕਿ ਵੀ ਅਸੀਂ ਵੀ ਸਟੈਂਡ ਰੈਡੀ ਟੂ ਆਫਰ ਏ ਹੈਲਪਿੰਗ ਹੈਂਡ ਟੂ ਆਵਰ ਇਕੁਅਲ ਐਂਡ ਫੈਲੋ ਆਸਟ੍ਰੇਲੀਅਨਸ। We are dedicated to catering everyone's basic needs and offer support and resistance to the ongoing Indian interference seen recently in Australia। So ਅਸੀਂ ਸਮਝਦੇ ਹਾਂ ਵੀ ਬਹੁਤ ਵੈਲ ਡਰਾਫਟਡ ਹੈ। ਤਾਂ ਹੁਣ ਮੈਂ ਆਪਣੀ ਟੈਕਨੀਕਲ ਟੀਮ ਨੂੰ ਕਹਾਂਗਾ ਕਿ ਮਿਸਟਰ ਡੇਵਿਡ ਸ਼ੂਬਰਿਜ, ਜਿਵੇਂ ਉਹਨਾਂ ਨੇ ਮਿਸਟਰ ਬਰਗੈਸ ਨੂੰ ਘੇਰਿਆ ਆਸਟ੍ਰੇਲੀਅਨ ਡਾਇਰੈਕਟਰ ਨੂੰ ਇੰਟੈਲੀਜੈਂਸ ਨੂੰ, ਉਹ ਦਿਖਾ ਦੇਣ ਔਰ ਇਹਦੇ ਨਾਲ ਇਹ ਸੈਗਮੈਂਟ ਕਲੋਜ਼ ਹੋਏਗਾ। ਬਿਲਕੁਲ। The Canadian government has raised concerns about the alleged role of a foreign government in the murder of Canadian Sikh leader Hardeep Singh Nijjar. And it's understood that some of the information they relied upon, critical information, was shared as part of the Five Eyes partnership. Was that information shared with Australia? You'd appreciate I don't talk about what my partners share with us in general, but yes, I was aware of that matter. And it's an extraordinary serious concern to have a foreign government involved in the murder of any citizen in their country, a very serious concern. And I assume you'd agree this falls within that category of very serious concerns? Definitely agree with that. And indeed, I think you were quoted of saying that there's no doubt any allegation of any country being accused of carrying out an execution of a citizen in that country, it's a serious allegation and something that we don't do and something that nations should not do. That sounds like an accurate summary. And you were asked, I think, about ASIO's understanding of the validity of the concerns raised by the Canadian government, and the quote that's given is that you had no reason to dispute what the Canadian government has said in this matter. That's correct. Has the Australian government raised any concerns that you're aware of with the Indian government over this incident?
Senator, I don't think that's for me to comment on. Does ASIO have any reason to fear that potential threats of this nature may occur in Australia? Thank you, Senator. Not at this point in time, but of course we're informed by what happens in the world and what we'll learn about what other governments may or may not be capable of doing, and we have partnerships with many countries, not just Five Eyes, and we take that into consideration, and we look at our own domestic situation and whether or not this may play out in our country, and we're alert to that. And as you're aware, last year, as the Minister announced, we saw another foreign government, in this case Iran, putting Australian citizens under surveillance, and we dealt with that quickly, and of course we and the Federal Police and State and Territory partners would deal with that quickly if we discovered such a plot. Has there been any outreach between ASIO and the Sikh community in particular about the anxiety they're feeling following the incident in Canada? So ASIO's engagement is for intelligence purposes. Yeah. The broader community engagement is done by Home Affairs, but I'm aware of how members of the Australian diaspora communities and that community in particular feels about this subject, yes. Yeah, and those concerns have been raised with my office, and I'm sure I'm not the only office where those concerns have been raised. What's the level of concern that ASIO has picked up amongst the Sikh community, and is there validity to the concern? Validity, not in the sense that there's going to be a sanctioned hit against any of them. Of course, we're not all seeing and all knowing, Indeed. but I get the concern. But we do not have the intelligence at this point to suggest that is a concern here in Australia at this point in time. And I'm not trying to go back and unpick your earlier statement about not disclosing Five Eyes evidence that was shared. But I might ask you this: was there any suggestion that that evidence linked to countries other than Canada? I wouldn't comment on that other than to say, of course, we look at every example that we're aware of, and always context matters in these cases. We have to take that into consideration, but our assessment is we do not believe that this will happen here in Australia. Is it possible? Yes. Do we have information to suggest it is going to happen? Not right now. All right. Thanks, Mr. Burgess.